रब नालों सोना जिहदा नां है मेरा पहला प्यार मेरी माँ है। चीसा लैके मेरिया वह मैनू असीसा देवे, खौरे किवें जोड़ जोड़ पैसे मेरिया फीसा देवे। मौत लई बथेरे राह पर जन्म लई इक्को माँ है, जिहदे साह दित्ते हर साह उहदे नां है, मेरा पहला प्यार मेरी माँ है। तो माँ ते बनन जा रही एक फिल्म 6 मई नूं सिनेमाघरां दे विच आउण वाली है। उस फिल्म नाल जुड़े कलाकार आशीष दुग्गल जी अज साडे नाल मौजूद ने। सत श्री अकाल सारयां नूं जी। सर बहुत बहुत स्वागत है थोड़ा पंजाबी स्टेशन दे सारे दर्शकों वालों। थैंक यू। सो फिल्म माँ बारे गल करते हैं, तुहाडे किरदार बारे गल करांगे। तुहाडा किरदार इहदे विच एक नेगेटिव किरदार ट्रेलर नूं वेख के लग रहा है। हां जी, ग्रे करैक्टर है। हां जी, इस करैक्टर दे बारे की कहना है तुहाडा? बस मैं तां जी बेसिकली मैं बिलीव करदा हां मेन कि करैक्टर एक्टर दा तां इह हुंदा है कि ओह पार्ट ऑफ द फिल्म हुंदा, इक हिस्सा हुंदा है। तो बेसिकली फिल्म जिहड़ी है वह माँ, मतलब माँ के आस पास पूरी घूम रही है। तो उस स्क्रिप्ट का मैं एक हिस्सा है जो डेफिनेटली ग्रे है, नैगेटिव है। तो मेरा किरदार, मैं लगता शायद पूरी फिल्म मेरा ही नैगेटिव करैक्टर है जी। ग्रे मतलब मेरी जिन्हों कह सकते, अदरवाइज वो अपनी सोसाइटी के आस पास हों, अपने पिंड भी हों, चाचे ताई शरीक होंगे जिदा के, तो उदा का एक मेरा करैक्टर है। और मैं कोशिश की कि नैचुरली नभा पाव। अच्छा, अक्सर असी पंजाबी फिल्मों के वेखते हैं जिहड़ा एक शरीका दिखाया जाता है वह भरावां विच या फिर मतलब जेंट्स का ज़्यादा दिखाया जाता है। इस बार है कि एक शरीका जिहड़ा एक एक पासे एक मेल है तो दूजे पासे एक फीमेल है, तो जिसनों वो हराने वास्ते या जिसनों कह लो एक नीचा दिखाने लिए या जिसनों थले लाने कुछ करता है तो उसके बारे तुहाडा की कहना? बेसिकली की है जी, है उदा का ही सारा सिस्टम जी। क्योंकि मेरा ग्रे करैक्टर जो मैं कह रहा है कि बड़े जो माँ इस टाइम है शादीशुदा, अच्छे बच्चे सारा कुछ सीगा, पर कोई ना कोई जो थोड़े से इदा मेरे वर्गा करैक्टर आ जाता बिच, वो गेम खेलता है, वो हसबैंड नूं मरवा दिंदा है, बाकी कर दिया उन्हें बेबस करने की कोशिश करता है कि अल्टीमेटली ये सरेंडर कर दे, मेरे को जमीन भी मेरी हो जाए तो सारा कुछ मेरा हो जाए। जमीन अज तक क्योंकि जब आप देखा जाए तो जिन्नी लड़ाइया ज पंगे जर जोरू जमीन जो आप कहने उस करके वो माँ फिर कली रह जाती है। इनू सीगा कि इनू मैं बेबस करके मैं इनू सरेंडर करवा लूँगा, लेकिन वो माँ अपनी ताकत दिखाती है, बच्चों किदा पालती है, किदा बाद चंडी का रूप अख्तियार कर लेंदी है, तो वह डट के लास्ट तक मुकाबला करती है। तो इस करके बेसिकली तो माँ का ही है करैक्टर, लेकिन क्योंकि मैं उस पार्ट है मेरे हिस्से नैगेटिव ज़्यादा आते हैं, तो इस करके वो जो फीमेल तो मेल का चक्कर रह नहीं रह गया जी, वो तो पहला भी आप दिखाया फीमेल का उन्होंने घट नहीं कहते समझना चाहिए। तो जो बच्चों से आन पड़ी तो फिर उन्हें एक चंडी का रूप अख्तियार करके किदा फाइट करती है, किदा बच्चों बड़ा करती है, तो वो सारिया चीज़ें इतने है। अच्छा, जिमें कि तुसी भी गल कीती कि फीमेल नूं घट नहीं समझना चाहिए, ये चीज़ा असी सिनेमा विच भी अजकल देखण लग गया, पर जेकर थोड़े जिहा पिछे जे दौर च जाइए तो उस टाइम तो इन्ना नहीं सीगा। तो तुहानूं लगदा कि जिहो जिहा किरदार दिव्या मैडम नूं दिता गया, एक स्ट्रोंग करैक्टर, एक मतलब कह लो भी वो एक फीमेल ओरिएंटेड फिल्म जिहड़ी है, तो तुहानूं लगदा कि फिल्म वैसे भी सिनेमा दे विच कुछ बदलाव लैके आवेगी? डेफिनेटली जदों भी कोई चंगी फिल्म आउंदी है, चंगा कंटेंट लैके आउंदे आ, तो सिनेमा का मयार भी उच्चा होंदा, सिनेमा दे चेंज भी होंदा। क्योंकि एक दौर सीगा, मैनू याद है एक दौर सीगा कि कॉमेडी फिल्मा ही चलदियां सीगियां, फिर मेरी एक फिल्म आई थी हानी, तो उदों जो असीं जो उहदा शूट कर रहे सानूं सारे कह रहे यार दौर तो कॉमेडी का चल रहा, तुसीं कल्चर और इदां दी सीरीयस फिल्म बना रहे। तो मेरा डायरेक्टर खैर अमित ओजमान, उन्होंने कहा कि नहीं ये मैं मेरे टेस्ट का एक डिफरेंट सिनेमा जो धरती नाल जुड़िया उदां दा बनाऊं, वो बनिया। उस तो बाद अंग्रेज बनी, सिनेमा चेंज होया, ये मोड आते रहते हैं। इस तरह हुण अज तक जो सिनेमा हुण बन रहा टैक्निकली स्ट्रोंग है, चंगे कंटेंट से बन रहा, अलग अलग वेरिएशन हैगियां उत्ते, क्योंकि मैं एक्टर है मैं सारे तरह के रोल करने पै रहे। जो भी कोई चंगी फिल्म आती है वो सिनेमा च कोई ना कोई चेंज आती है, ठीक है। जिमें गिप्पी बाई हुण दीआं पहलियां अरदास अरदास करां, वो आने तो बाद एक बड़िया कल्चर्ड धर्म नाल जुड़िया हुई, तुसीं देखिया उन्हें गुरुद्वारे च लंगर फ्री करते सीगे, लोगों पर असर भी हुंदा, सिनेमा पर असर भी हुंदा, उन्हां तों इंस्पायर होकर हुण माँ बनी है, तो माँ तों इंस्पायर होकर होर फिल्म बन गया जी। तो तुसीं बहुत सारियां फिल्मां कीतियां ने एज इन ज़्यादातर, लेकिन थोनों असी नैगेटिव किरदारां च देखिया, पर इस फिल्म नूं हाँ करन दा मेन कारण की सीगा, तुहानूं की लग्या सीगा वी पहले सट्टे तुसीं इस फिल्म लई क्यों हाँ कीती सी? देखो जी, मैं पहली सट्टे सी कंटेंट जी, माँ
ਦਾ ਜੋ ਪੂਰਾ ਸਬਜੈਕਟ ਹੈ ਪਲੋਟ ਹੈ ਇਸ ਆਊਟਸਟੈਂਡਿੰਗ। ਫਿਰ ਬਿਕੋਜ਼ ਮਾਂ ਲਫਜ਼ ਆਪਣੇ ਆਪ 'ਚ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਉਹ ਪੂਰਾ ਗਲੈਕਸੀ ਪੂਰਾ ਜਿਵੇਂ ਕਿ ਬ੍ਰਹਿਮੰਡ ਬਹੁਤ ਵੱਡਾ ਨਾਂ ਹੈ ਮਾਂ ਦੁਨੀਆ 'ਤੇ, ਅਤੇ ਇੱਦਾਂ ਦੀ ਫਿਲਮ ਦਾ ਹਿੱਸਾ ਬਣਨ ਦਾ ਮੌਕਾ ਮਿਲੇ ਤਾਂ ਕੋਈ ਵੀ ਬੰਦਾ ਮਨਾ ਨਹੀਂ ਕਰਦਾ। ਫਿਰ ਫਿਲਮ ਦੇ ਡਾਇਰੈਕਟਰ, ਫਿਲਮ ਦੇ ਪ੍ਰੋਡਿਊਸਰ, ਫਿਲਮ ਦੇ ਰਾਈਟਰ ਬੜੇ ਸੈਂਸੇਬਲ, ਬਹੁਤ ਕ੍ਰੀਏਟਿਵ, ਤੁਹਾਨੂੰ ਪਤਾ ਕਿ ਇੱਥੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ ਕੰਮ ਕਰਦੇ ਕਰਦੇ, ਅਤੇ ਇੱਦਾਂ ਦੀ ਅਪਰਚੁਨਿਟੀ ਤਾਂ ਮੈਂ ਕੋਈ ਵੀ ਹੱਥੋਂ ਨਹੀਂ ਜਾਣ ਦੇ ਸਕਦਾ। ਅਤੇ ਫਿਲਮ ਦੇ ਟ੍ਰੇਲਰ ਨੂੰ ਵੇਖ ਕੇ ਇਹ ਪਤਾ ਲੱਗਦਾ ਹੈ ਵੀ ਫਿਲਮ ਕਾਫੀ ਇਮੋਸ਼ਨਲ ਵੀ ਹੋਣ ਵਾਲੀ ਹੈ, ਤੇ ਕਿਤੇ ਨਾ ਕਿਤੇ ਸਿਰਫ ਮਾਂ ਪੁੱਤ ਦੇ ਰਿਸ਼ਤੇ ਨੂੰ ਹੀ ਨਹੀਂ ਬਲਕਿ ਭਰਾਵਾਂ ਦੇ ਰਿਸ਼ਤੇ ਨੂੰ ਵੀ ਦਰਸਾਏਗੀ, ਬਹੁਤ ਕੁਝ ਦਿਖਾਏਗੀ। ਤੇ ਕੋਈ ਇਹੋ ਜਿਹੀ ਯਾਦ ਜਿਹੜੀ ਸੈੱਟ ਤੇ ਜਿੱਥੇ ਇਮੋਸ਼ਨਲ ਹੋ ਗਈ ਹੋਵੇ ਸਟਾਰ ਕਾਸਟ ਖੁਦ ਵੀ? ਮੈਂ ਖੁਦ ਇਮੋਸ਼ਨਲ ਹੋਇਆ ਜੀ, ਕਿਉਂਕਿ ਪੂਰੀ ਫਿਲਮ 'ਚ ਮੈਨੂੰ ਪਤਾ ਮੈਨੂੰ ਲੋਕਾਂ ਨੇ ਗਾਲਾਂ ਕੱਢਣੀ, ਮਤਲਬ ਮੇਰੇ ਕਰੈਕਟਰ ਨੂੰ ਗਾਲਾਂ ਕੱਢਣੀ ਹੈ, ਕਿਉਂਕਿ ਇੱਕੋ ਹੀ ਬੰਦਾ ਹੈ ਜਿਹੜਾ ਉਹਨੂੰ ਬਾਰ ਬਾਰ ਤੰਗ ਕਰ ਰਿਹਾ ਹੈ, ਗੰਦੀਆਂ ਹਰਕਤਾਂ ਵੀ ਕਰ ਰਿਹਾ, ਬੜਾ ਕੁਛ ਕਰ ਰਿਹਾ, ਰਾਈਟ? ਅਤੇ ਟਾਈਮ ਲੈਪ ਹੈ ਉਹ 'ਚ, ਪਹਿਲਾਂ ਬੱਚੇ ਛੋਟੇ ਨੇ, ਮੇਰੇ ਵੀ ਬੱਚੇ ਆ, ਉਹਨਾਂ ਦੇ ਵੀ ਬੱਚੇ ਆ ਨਾ, ਫਿਰ ਬੱਚੇ ਵੱਡੇ ਹੁੰਦੇ ਨੇ, ਇੱਕ ਯੰਗ ਪੋਰਸ਼ਨ ਅਤੇ ਦੋਨੋਂ ਪੋਰਸ਼ਨ ਸਾਡੇ ਮੇਰਾ ਔਰ ਦਿਵਿਆ ਦਾ ਹੀ ਹੈ ਸਿਰਫ, ਇਹ ਕਿ ਪਹਿਲਾਂ ਦਾੜੀ ਦੂੜੀ ਕਾਲੀ ਹੋ ਜਾਂਦੀ ਉਹ 'ਚ, ਫਿਰ ਇੱਦਾਂ ਚੇਂਜ ਆ ਉਹ 'ਚ, ਫਿਰ ਉਹ ਕਰੈਕਟਰ ਵੱਡੇ ਹੋ ਜਾਂਦੇ। ਮੈਂ ਲਾਸਟ ਤੱਕ ਜੋ ਹਰਕਤਾਂ ਮੇਰੀਆਂ ਹੈਗੀਆਂ ਮੈਂ ਆਵਾਜ਼ ਨਹੀਂ ਆਉਂਦਾ ਉਹ 'ਚੋਂ, ਪਰ ਕਲਾਈਮੈਕਸ 'ਤੇ ਜਾ ਕੇ ਮੈਨੂੰ ਵੀ ਇੱਕ ਟਾਈਮ 'ਤੇ ਆ ਕੇ ਅਹਿਸਾਸ ਹੁੰਦਾ ਕਿ ਯਾਰ ਨਹੀਂ ਮੈਂ ਗਲਤ ਸੀਗਾ, ਮੈਂ ਗਲਤ ਸੀ ਜੋ ਇਹਦੇ ਨਾਲ ਇੰਨਾ ਧੱਕਾ ਕਰਦਾ ਰਿਹਾ ਜਾਂ ਇਹਨੂੰ ਤੰਗ ਕਰਦਾ ਰਿਹਾ। ਪਰ ਇਹ ਔਰਤ ਤਾਂ ਯਾਰ ਦੇਖੋ ਜੀ ਕਿੰਨੀ ਮਮਤਾ ਭਰੀ ਹੋਈ ਹੈ, ਉਹ ਮੇਰੇ ਬੱਚਿਆਂ ਨੂੰ ਵੀ ਆਪਣੇ ਬੱਚੇ ਸਮਝਦੀ ਹੈ। ਉਹ ਕਲਾਈਮੈਕਸ 'ਤੇ ਜਾ ਕੇ ਜਦੋਂ ਦਿਵਿਆ ਮਤਲਬ ਮਾਂ ਬੈੱਡ 'ਤੇ ਪਈ ਹੁੰਦੀ ਆ ਹੋਸਪਿਟਲ 'ਚ, ਮੇਰੇ ਬੇਟੇ ਦੀ ਇੱਕ ਪਾਸੇ ਲਾਸ਼ ਪਈ ਹੁੰਦੀ, ਦੂਸਰੇ ਮੇਰੇ ਬੇਟੇ ਨੂੰ ਬਚਾਉਣ ਲਈ ਉਹਨੇ ਸੈਕਰੀਫਾਈਸ ਕੀਤਾ, ਦੈਨ ਆਈ ਰਿਲਾਈਜ਼, ਮੈਨੂੰ ਯਾਦ ਹੈ ਘਰ ਪਹਿਲੇ ਬੱਚੇ ਦੀ ਡੈਥ ਹੋ ਗਈ ਤਾਂ ਰੋਣਾ ਧੋਣਾ ਸੀਗਾ। ਫਿਰ ਮੈਂ ਅਲਟੀਮੇਟਲੀ ਐਕਟਰ ਕੋਲ ਜੋ ਚੀਜ਼ਾਂ ਹੁੰਦੀਆਂ, ਇੱਕ ਐਕਸਪ੍ਰੈਸ਼ਨ ਹੈ ਮੇਰਾ ਇੱਕ ਹੰਝੂਆਂ ਵਾਲਾ, ਅਤੇ ਜਿੱਥੇ ਆ ਕੇ ਮੈਂ ਲਾਸਟ ਇਮੋਸ਼ਨਲ ਹੁੰਦਾ ਜਾ ਕੇ, ਅਤੇ ਉਹ ਵਿਲਨ ਜਾ ਕੇ ਲਾਸਟ 'ਚ ਇਮੋਸ਼ਨਲ ਹੋ, ਅਤੇ ਫਿਰ ਲੋਕ ਕਹਿੰਦੇ ਹਾਂ ਚੰਗਾ ਚਲੋ ਸੁਧਰ ਗਿਆ। ਅਤੇ ਇੱਦਾਂ ਦੀ ਬਹੁਤ ਸਾਰੀਆਂ ਟ੍ਰੀਟਮੈਂਟ 'ਚ ਹੈਗੀਆਂ ਨੇ। ਅਤੇ ਬਲਜੀਤ ਸਰ ਹੁਣਾਂ ਨੇ ਡਾਇਰੈਕਟ ਕੀਤੀ ਹੈ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਇਹਨਾਂ ਦੇ ਨਾਲ? ਅਤੇ ਰਣਵੀਰ ਸਰ ਹੁਣਾਂ ਨੇ ਲਿਖੀ ਹੈ, ਹਾਂਜੀ, ਅਤੇ ਉਹ ਵੀ ਸੈੱਟ 'ਤੇ ਸੀਗੇ ਮੌਜੂਦ, ਉਹਨਾਂ ਨੇ ਵੀ ਕੰਮ ਕੀਤਾ, ਕਿਹੋ ਜਿਹਾ ਐਕਸਪੀਰੀਅੰਸ ਸਭ ਦੇ ਨਾਲ ਰਿਹਾ? ਦੇਖੋ ਮੈਂ ਰਾਣੇ ਬਾਈ ਨੂੰ ਅਸੀਂ ਪੁਰਾਣੇ ਜਾਣਦੇ ਹਾਂ ਨਾ, ਜੀ ਮੈਂ ਪਹਿਲੀ ਫਿਲਮ ਜਿਹੜੀ ਕੀਤੀ ਸੀ ਨਾਭਰ ਉਹ 'ਚ ਅਸੀਂ ਇਕੱਠੇ ਸੀਗੇ, 2012 ਦੀ ਗੱਲ ਹੈ, ਬਲਜੀਤ ਸਿੰਘ ਦੀ ਉਹਨਾਂ ਨੂੰ ਮੈਂ ਪਹਿਲੀ ਵਾਰੀ ਮਿਲਿਆ ਸੀਗਾ। ਗਿੱਪੀ ਬਾਈ ਨਾਲ ਮੈਂ ਐਜ਼ ਏ ਐਕਟਰ ਮੈਂ ਜਾਣਦਾ ਪਹਿਲਾਂ ਸੀਗਾ, ਐਜ਼ ਏ ਐਕਟਰ ਅਸੀਂ ਇਕੱਠੇ ਸਕਰੀਨ ਵੀ ਸ਼ੇਅਰ ਕੀਤੀ, ਅਤੇ ਮੈਨੂੰ ਪਤਾ ਸੀ ਰਾਣਾ ਬਾਈ ਤਾਂ ਜਿੱਦਾਂ ਲਿਖਦੇ ਆ ਉਹਨਾਂ ਦੀ ਲੇਖਣੀ ਬਾਰੇ ਮੈਨੂੰ ਪਤਾ ਸੀ, ਉਹਨਾਂ ਦੀਆਂ ਆਈਆਂ ਹੋਈਆਂ ਫਿਲਮਾਂ ਬਾਰੇ ਮੈਨੂੰ ਪਤਾ ਸੀ, ਪਰ ਕਦੇ ਪ੍ਰੈਕਟੀਕਲ ਐਕਸਪੀਰੀਅੰਸ ਨਹੀਂ ਸੀਗਾ। ਦਿਓ ਸਾਹਿਬ ਨੂੰ ਮੈਂ ਮਿਲਿਆ ਸੀਗਾ, ਪਰ ਉਹ ਤਾਂ ਕਮਾਲ ਦੇ, ਮਤਲਬ ਮੈਂ ਇੱਦਾਂ ਦੇ ਡਾਇਰੈਕਟਰ ਬਹੁਤ ਘੱਟ ਦੇਖੇ ਨੇ, ਵੈਰੀ ਪੰਕਚੁਅਲ, ਵੈਰੀ ਡੈਡੀਕੇਟ, ਔਰ ਬਹੁਤ ਪਿਆਰ ਨਾਲ ਕੰਮ ਹੁੰਦਾ ਸੀ ਉੱਥੇ। ਉਹ ਮੈਂ ਹੁਣ ਬਾਹਰ ਇੰਟਰਵਿਊ ਤੋਂ ਇਲਾਵਾ ਵੀ ਲੋਕਾਂ ਨੂੰ ਕਹਿੰਦਾ ਕਿ ਯਾਰ ਕੰਮ ਕਰਕੇ ਮਜ਼ਾ ਆਉਂਦਾ। ਫਿਰ ਔਨ ਸੈੱਟ ਮੈਂ ਔਰ ਰਾਣਾ ਰਣਵੀਰ ਬਾਈ ਦੋਨੋਂ ਇਕੱਠੇ ਸੀਗੇ, ਸਾਡੀ ਹੈ ਵੀ ਜੋੜੀ, ਕਲਾਈਮੈਕਸ 'ਤੇ ਅਲੱਗ ਹੁੰਦੀ ਹੈ, ਉਹਨਾਂ ਨੇ ਵੀ ਮੇਰੇ ਕੋਲ ਇੱਕ ਹਰਾਮੀ ਕਰੈਕਟਰ ਹੀ ਕੀਤਾ ਹੈ ਨਾ, ਉਹ ਸਾਡਾ ਇੱਕ ਅਲੱਗ ਪੇਅਰ ਹੈ ਦੋਨਾਂ ਦਾ, ਅਤੇ ਕਿਉਂਕਿ ਸਾਡੀ ਕੈਮਿਸਟਰੀ ਪਹਿਲਾਂ ਤੋਂ ਸੀਗੀ। ਫਿਰ ਔਨ ਸੈੱਟ 'ਤੇ ਜਦੋਂ ਵੀ ਟਾਈਮ ਮਿਲਦਾ ਸੀਗਾ ਦੁਨੀਆਦਾਰੀ ਦੇ, ਕਿਉਂਕਿ ਸਾਡੇ ਐਕਟਰਾਂ ਲਈ ਹੁੰਦਾ ਕਿ ਸਾਨੂੰ ਆਮ ਜ਼ਿੰਦਗੀ 'ਚ ਉੱਦਾਂ ਮਿਲਣ ਦਾ ਟਾਈਮ ਬਹੁਤ ਘੱਟ ਮਿਲਦਾ, ਅਤੇ ਸ਼ੂਟਿੰਗ ਦੌਰਾਨ ਜਦੋਂ ਵੀ ਟਾਈਮ ਮਿਲਦਾ ਸੀ ਅਤੇ ਅਸੀਂ ਇੰਜੋਏ ਵੀ ਕਰਦੇ ਸੀਗੇ ਬੈਠ ਕੇ ਅਤੇ ਕੰਮ ਵੀ ਕਰਦੇ ਸੀ, ਉਹ ਇਟਸ ਵੰਡਰਫੁਲ ਐਕਸਪੀਰੀਅੰਸ। ਅੱਛਾ, ਅਤੇ ਇੱਕ ਰਾਣਾ ਰਣਵੀਰ ਜੀ ਦੀ ਪੋਸਟ ਪੜ੍ਹੀ ਸੀ ਜੋ ਉਹਨਾਂ ਨੇ ਵੱਡਾ ਗਰੇਵਾਲ ਜੀ ਨੂੰ ਲੈ ਕੇ ਪਾਈ ਸੀਗੀ, ਕਿ ਉਹਨਾਂ ਨੇ ਲਿਖਿਆ ਸੀਗਾ ਕਿ ਜਦੋਂ ਮੈਂ ਇਸ ਮੁੰਡੇ ਨੂੰ ਪਹਿਲੀ ਵਾਰੀ ਵੇਖਿਆ ਸੀ ਤਾਂ ਮੈਨੂੰ ਨਹੀਂ ਲੱਗਿਆ ਸੀ ਕਿ ਵੀ ਇਹ ਇੰਨਾ ਪੰਕਚੁਅਲ ਹੋਵੇਗਾ, ਬਟ ਉਹ ਬਹੁਤ ਪੰਕਚੁਅਲ ਨੇ, ਬਹੁਤ ਪ੍ਰੋਫੈਸ਼ਨਲ ਨੇ ਅਤੇ ਬਹੁਤ ਚੰਗਾ ਕੰਮ ਕੀਤਾ ਵੱਡਾ ਗਰੇਵਾਲ ਜੀ ਨੇ, ਅਤੇ ਪੋਸਟ ਦੇ ਵਿੱਚ ਵੀ ਉਹਨਾਂ ਨੇ ਕੰਮ ਪੋਸਟ ਵਿੱਚ ਪਹਿਲਾਂ ਕੰਮ ਕੀਤਾ ਜੀ ਜੀ, ਅਤੇ ਉਹ ਹਜੇ ਆਉਣੀ ਹੈ ਫਿਲਮ। ਹਾਂਜੀ, ਅਤੇ ਤੁਹਾਡਾ ਕੀ ਕਹਿਣਾ ਹੈ ਉਹਨਾਂ ਦੀ ਐਕਟਿੰਗ ਬਾਰੇ ਅਤੇ ਉਹਨਾਂ ਦੇ ਨਾਲ ਕੰਮ ਕਰਕੇ ਤੁਹਾਨੂੰ? ਐਕਚੁਲੀ ਪਤਾ ਕੀ ਹੁੰਦਾ ਹੈ, ਸਾਰੇ ਬੰਦੇ ਵਧੀਆ ਹੁੰਦੇ ਨੇ, ਉਹ ਜਿੱਦਾਂ ਦੇ ਹਾਲਾਤ ਹੁੰਦੇ, ਜਿੱਦਾਂ ਦਾ ਸੈਟਅਪ ਹੁੰਦਾ, ਬੰਦਾ ਉੱਦਾਂ ਦਾ ਹੋ ਜਾਂਦਾ। ਉਹਨੂੰ ਪਤਾ ਸੀ ਕਿ ਇੱਥੇ ਇੱਦਾਂ ਦਾ ਇੱਕ ਸੈਟਅਪ ਹੈ, ਉਹਦੇ ਅਕੋਰਡਿੰਗਲੀ ਆਉਣਾ, ਟਾਈਮ ਸਿਰ ਆਉਣਾ, ਟਾਈਮ ਸਿਰ ਬਹੁਤ ਸੰਸਕਾਰੀ ਹੈ ਵੈਸੇ ਉਹ, ਬਾਕੀ ਲੋਕ ਇਮੇਜ ਬਣਾ ਦਿੰਦੇ ਉੱਦਾਂ ਦੀ, ਕਿਉਂਕਿ ਪੋਸਟ 'ਚ ਆਲਰੇਡੀ ਰਾਣੇ ਬਾਈ ਨਾਲ ਕੰਮ ਕਰ ਚੁੱਕਿਆ ਸੀ, ਉਹ ਔਨ ਸੈੱਟ ਉਹਨੇ ਪਹਿਲੇ ਹੀ ਨੈਗੇਟਿਵ ਕਰੈਕਟਰ ਕਰਨਾ ਸੀਗਾ, ਉਹ ਵੀ ਮੇਰੇ ਨਾਲ, ਕਿਉਂਕਿ ਮੈਂ ਉੱਦਾਂ ਓਪੋਜਿਟ ਗਿੱਪੀ ਬਾਈ ਅਤੇ ਉਹਨਾਂ ਦੀ ਏਜ ਗਰੁੱਪ ਦਿਖਾਈ ਹੈ ਨਾ ਯੰਗ ਵਾਲੇ, ਅਤੇ ਉਹ ਬਹੁਤ ਪਿਆਰੇ ਬੱਚੇ ਯਾਰ ਸਾਰੇ ਹੀ, ਮੈਂ ਮਜ਼ਾ ਆ ਗਿਆ ਕੰਮ ਕਰਕੇ, ਬਹੁਤ ਅੱਛੇ ਵਧੀਆ ਨੇ। ਅਤੇ ਵਾਪਸ ਤੁਹਾਡੇ ਵੱਲ ਆਉਂਦੇ ਹਾਂ, ਅਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਹੀ ਹੋਰ ਪ੍ਰੋਜੈਕਟਸ ਨੇ, ਦਰਸ਼ਕਾਂ ਨੂੰ ਜ਼ਰੂਰ ਦੱਸੋ। ਇੱਕ ਤਾਂ ਸੇਮ ਮੇਰੀ ਇੱਕ ਮੈਂ ਜਿਹਦੇ ਲਈ ਮੈਂ ਐਕਸਾਈਟਡ ਹੈ, 6 ਤਰੀਕ ਨੂੰ ਹੀ ਮੇਰੀ ਯੂਟਿਊਬ 'ਤੇ ਔਰ MX 'ਤੇ, ਬਾਅਦ 'ਚ ਪ੍ਰਾਈਮ 'ਤੇ ਆਊਗੀ,
मेरी एक वैब सीरी आ रही है तख्तगढ़ उहदे च भी बहुत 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 ज़्यादा खतरनाक करैक्टर हैगा ते उस तो अलावा मेरी रफल फिल्म आ रही बाकी पाइपलाइन च हैगियां ने जिदा जिदा आउणगे आपां फिर उहदे गल करां मैनूं लगदा आपां हुण मां वारी गल करिए प्रोजेक्ट ਜਿੱਦਾਂ ਜਿੱਦਾਂ ਆਉਣਗੇ ਆਉਂਦੇ ਆ ਰਹੇ ਆ ਕਿ ਐਜ਼ ਐਨ ਐਕਟਰ ਤੁਸੀਂ ਕੀ ਦੇਖਦੇ ਹੋ ਉਸ ਸਕ੍ਰਿਪਟ ਨੂੰ ਚੂਜ਼ ਕਰਨ ਲੱਗੇ ਆ ਫਿਰ ਕਿਹੋ ਜਿਹੇ ਕੈਰੈਕਟਰਸ ਲਈ ਤੁਸੀਂ ਲੁੱਕ ਫਾਰਵਰਡ ਕਰ ਰਹੇ ਹੋ ਦੇਖੋ ਸਕ੍ਰਿਪਟ ਮੇਨ ਹੁੰਦੀ ਹੈ ਕਿਸੇ ਵੀ ਚੀਜ਼ ਦੀ ਜਿਹੜੀ ਰੂਹ ਹੈ ਨਾ ਮੇਨ ਜਿਹੜੀ ਮੇਨ ਬੇਸ ਉਹ ਹੈ ਮਤਲਬ ਡਾਇਲੋਗ ਕਿੱਦਾਂ ਦੇ ਲਿਖੇ ਹੈ ਸਕਰੀਨ ਪਲੇ ਉਹ ਸੈਕੰਡਲੀ ਚੀਜ਼ਾਂ ਹੁੰਦੀਆਂ ਪਹਿਲਾਂ ਵਨ ਲਾਈਨ ਸਟੋਰੀ ਹੁੰਦੀ ਹੈ ਕਿ ਆਹ ਕਹਾਣੀ ਯਾਰ ਕਮਾਲ ਹੈ ਸੁਣ ਕੇ ਲੱਗਦਾ ਹੈ ਨਾ ਅਤੇ ਫਿਰ ਚਲੋ ਡੈਫੀਨੇਟਲੀ ਅੱਛੇ ਵੱਡੇ ਰਾਈਟਰ ਨੇ ਸਮਝਦਾਰ ਰਾਈਟਰ ਨੇ ਜਿਹੜੇ ਸਕਰੀਨ ਪਲੇ ਅੱਛਾ ਹੋਊਗਾ ਡਾਇਲੋਗ ਅੱਛਾ ਹੋਊਗਾ ਪਹਿਲਾਂ ਫਸਟ ਆਫ ਆਲ ਸਕ੍ਰਿਪਟ ਮੈਂ ਸੁਣਦਾ ਵੀ ਹਾਂ ਮੈਂ ਪੜ੍ਹਦਾ ਵੀ ਕਈ ਵਾਰ ਪੜ੍ਹਦਾ ਮੈਂ ਸਕ੍ਰਿਪਟ ਫਿਰ ਮੈਂ ਦੇਖਦਾ ਮੈਂ ਆਪਣਾ ਕਰੈਕਟਰ ਫਿਰ ਮੈਂ ਆਪਣੇ ਕਰੈਕਟਰ 'ਤੇ ਕੰਮ ਕਰਦਾ ਕਿ ਪੂਰੇ ਸਕ੍ਰਿਪਟ ਮੇਰਾ ਕਿੰਨਾ ਯੋਗਦਾਨ ਹੈ ਮੇਰੀ ਕੀ ਅਹਿਮੀਅਤ ਹੈ ਕੀ ਕੰਟਰੀਬਿਊਸ਼ਨ ਮੇਰੇ 'ਤੇ ਹੋ ਸਕਦੀ ਹੈ ਫਿਰ ਅਕੋਰਡਿੰਗਲੀ ਫਿਰ ਉਹ ਕਰੈਕਟਰ ਨੂੰ ਸਮਝ ਕੇ ਦੈਨ ਆਈ ਵਰਕ ਔਨ ਮਾਈ ਕਰੈਕਟਰ ਤੇ ਅੱਛਾ ਅਕਸਰ ਐਕਟਰਸ ਨੂੰ ਜਦੋਂ ਅਸੀਂ ਪੁੱਛਦੇ ਹਾਂ ਫਿਰ ਫਿਲਮ ਮੇਕਰਸ ਨੂੰ ਪੁੱਛਦੇ ਹਾਂ ਕਿ ਜਿਹੜਾ ਚੰਗਾ ਕੰਟੈਂਟ ਜਾਂ ਫਿਰ ਸੀਰੀਅਸ ਜਿਹੜੇ ਕੰਸੈਪਟ ਹੈ ਉਹਨਾਂ 'ਤੇ ਕਿਉਂ ਨਹੀਂ ਜ਼ਿਆਦਾ ਫਿਲਮਾਂ ਬਣਦੀਆਂ ਕੋਮੇਡੀ ਜੋਨਰ ਦੀਆਂ ਜ਼ਿਆਦਾ ਕਿਉਂ ਬਣਦੀਆਂ ਨੇ ਅਤੇ ਅਕਸਰ ਉਹਨਾਂ ਦਾ ਇਹ ਜਵਾਬ ਰਹਿੰਦਾ ਵੀ ਦਰਸ਼ਕ ਦੇਖਦੇ ਨਹੀਂ ਹੈਗੇ ਪਰ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅਰਦਾਸ ਅਤੇ ਅਰਦਾਸ ਕਰਾਂ ਵਰਗੀਆਂ ਫਿਲਮਾਂ ਵੀ ਚੱਲੀਆਂ ਨੇ ਅਤੇ ਉਹ ਜੀ ਇੱਕ ਫਿਲਮ ਹੁਣ ਆ ਰਹੀ ਹੈ ਮਾਂ ਅਤੇ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਜੇਕਰ ਫਿਲਮ ਮੇਕਰਸ ਇਹੋ ਜਿਹੀਆਂ ਫਿਲਮਾਂ ਬਣਾਉਣਗੇ ਉਸ ਤਰੀਕੇ ਨਾਲ ਤਾਂ ਦਰਸ਼ਕ ਦੇਖਣਗੇ ਜਾਂ ਡੈਫੀਨੇਟਲੀ ਪਤਾ ਕਿ ਮੇਕਿੰਗ ਫਿਲਮ ਮੇਕਿੰਗ ਜਿਹੜੀ ਹੈ ਇਹ ਬਹੁਤ ਅਲੱਗ ਤਰ੍ਹਾਂ ਦਾ ਮੀਡੀਆ ਹੈ ਹਰ ਕਿਸੇ ਦੇ ਬਸ ਦੇ ਹਰ ਤਰ੍ਹਾਂ ਦੀ ਫਿਲਮ ਨਹੀਂ ਹੁੰਦੀ ਜੀ ਅਲੱਗ ਅਲੱਗ ਜੋਨਰਸ ਹੁੰਦੇ ਆ ਕੁਛ ਬੰਦਿਆਂ ਨੂੰ ਲੱਗਦਾ ਕਿ ਯਾਰ ਮੈਂ ਐਕਸ਼ਨ ਫਿਲਮ ਵੀ ਵਧੀਆ ਬਣਾ ਸਕਦਾ ਇੱਦਾਂ ਦੀ ਫਿਲਮ ਵੀ ਵਧੀਆ ਬਣਾ ਸਕਦਾ ਔਰ ਹੰਬਲ ਇੱਕ ਇੱਦਾਂ ਦਾ ਪ੍ਰੋਡਕਸ਼ਨ ਹਾਊਸ ਹੈ ਅਲੱਗ ਅਲੱਗ ਟੈਲੈਂਟ ਦੇ ਨਾਲ ਅਲੱਗ ਅਲੱਗ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਇਸੇ 'ਤੇ ਮੈਂ ਵਾਰਨਿੰਗ ਕੀਤੀ ਜਿਹੜੀ ਟੋਟਲ ਗਰੇ ਹੈ ਇਸੇ 'ਚ ਮੈਂ ਹੁਣ ਮਾਂ ਕਰ ਰਿਹਾ ਠੀਕ ਹੈ ਬੇਸਿਕਲੀ ਕਿਹਾ ਕਿ ਇੱਦਾਂ ਦੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਲੇਕਿਨ ਲੋਕ ਅਟੈਂਪਟ ਕਰਨ ਤੋਂ ਡਰਦੇ ਨੇ ਕਿ ਯਾਰ ਮੈਂ ਬਿਲਕੁਲ 2-3 ਕਰੋੜ ਰੁਪਇਆ ਲਾ ਕੇ ਬਣਾ ਦਿਆ ਅਤੇ ਜਾਂ ਉਹਨਾਂ ਨੂੰ ਆਪਣੇ ਆਪ 'ਤੇ ਕੋਨਫੀਡੈਂਸ ਨਹੀਂ ਹੈਗਾ ਕਿ ਅਸੀਂ ਵਧੀਆ ਇੱਦਾਂ ਦੀ ਫਿਲਮ ਬਣਾ ਸਕਦੇ ਹਾਂ ਸੀਰੀਅਸ ਫਿਲਮ ਇਹ ਨਹੀਂ ਹੈ ਸਿਰਫ ਤੁਸੀਂ ਬਾਕੀ ਮੈਨੂੰ ਤੁਸੀਂ ਇਹ ਦੱਸੋ ਜਿਹੜੀ ਐਂਟਰਟੇਨਿੰਗ ਦੇ ਨਾਲ ਨਾਲ ਚਾਹੇ ਉਹ ਬੰਬੂ ਘੱਟ ਹੋਵੇ ਚਾਹੇ ਨਿੱਕਾ ਜੈਲਦਾਰ ਹੋ ਅਤੇ ਬਾਕੀ ਜੋ ਫੈਮਿਲੀ ਵਾਲੀਆਂ ਸਾਰੀਆਂ ਹੈਗੀਆਂ ਨੇ ਇਹਦੇ ਵਿੱਚ ਵੀ ਉਹੀ ਹੈ ਡਰਾਮਾ ਹੈ ਉਹ ਫੈਮਿਲੀ ਡਰਾਮਾ ਹੈ ਮਾਂ ਦੇ ਵਿੱਚ ਵੀ ਅਤੇ ਇਹ ਵੀ ਉੱਦਾਂ ਦਾ ਸਿਨਮਾ ਹੈ ਔਰ ਇੱਦਾਂ ਦੇ ਲੋਕ ਪਲਾਨ ਕਰ ਰਹੇ ਇੱਦਾਂ ਦੇ ਨਹੀਂ ਹੋਏ ਇੱਕ ਦੋ ਹੋਰ ਕਰ ਰਹੇ ਹੈ ਪਰ ਇਹ ਕਿ ਜ਼ਿਆਦਾ ਮਾਤਰਾ 'ਚ ਨਹੀਂ ਆ ਰਹੀ ਆਪਾਂ ਨੂੰ ਇਸ ਕਰਕੇ ਲੱਗਦਾ ਕਿ ਫਿਲਮ ਆਉਂਦਿਆਂ 2 ਸਾਲ ਲੱਗ ਜਾਂਦੇ 3 ਸਾਲ ਬਾਅਦ ਇੱਕ ਅੱਧੀ ਆਉਂਦੀ ਹੈ ਉਹ ਹੌਲੀ ਹੌਲੀ ਜਿਵੇਂ ਹੁਣ ਮੈਂ ਮਾਂ ਆਈ ਹੈ ਤਾਂ ਡੈਫੀਨੇਟਲੀ ਸਿਨੇਮਾ ਚੇਂਜ ਹੁੰਦਾ ਡੇ ਬਾਈ ਡੇ ਇਹ ਤੋਂ ਇੰਸਪਾਇਰ ਹੋ ਕੇ ਬਹੁਤ ਸਾਰੇ ਲੋਕ ਹੋਰ ਪਲਾਨ ਕਰਨਗੇ ਮਾਂ ਫਿਲਮ ਨੂੰ ਰਿਐਲਿਟੀ ਦੇ ਕਿੰਨਾ ਕੁ ਨੇੜੇ ਮੰਨਦੇ ਹੋ ਅਤੇ ਰਿਐਲਿਟੀ ਦੇ ਵਿੱਚ ਤੁਸੀਂ ਕੋਈ ਇਹੋ ਜਿਹਾ ਕਿੱਸਾ ਵੇਖਿਆ ਹੋਵੇ ਜਿੱਥੇ ਇੱਕ ਬਹੁਤ ਹੀ ਸਟਰੋਂਗ ਲੇਡੀ ਹੈ ਜਿਹੜੀ ਆਪਣੇ ਬੱਚਿਆਂ ਨੂੰ ਖੁਦ ਖੜਾ ਕਰਦੀ ਹੈ ਬਹੁਤ ਕਿੱਸੇ ਜੀ ਆਪਣੀ ਹਿਸਟਰੀ ਦੇ ਵਿੱਚ ਇੱਦਾਂ ਦੇ ਬਹੁਤ ਕਿੱਸੇ ਹੈ ਜੋ ਬੱਚਿਆਂ ਨੂੰ ਕਿੱਦਾਂ ਲੋਕ ਕਹਿੰਦੇ ਯਾਰ ਕਹਾਵਤ ਹੈ ਕਹਿੰਦੇ ਪਤਾ ਨਹੀਂ ਖੇਤਾਂ ਆਪਣੇ ਪਿੰਡਾਂ 'ਚ ਜ਼ਿਆਦਾ ਆਉਂਦੇ ਯਾਰ ਖਸਮ ਨਹੀਂ ਸੀ ਪਤਾ ਨਹੀਂ ਧੰਨ ਹੈ ਕਹਿੰਦੇ ਨੇ ਮਤਲਬ ਆਪਣੇ ਬੱਚਿਆਂ ਨੂੰ ਪਾਲਿਆ ਇੱਦਾਂ ਦ੍ਰਿੜ ਰੱਗ ਕਿਉਂਕਿ ਤੁਹਾਡੇ ਦੇਖੋ ਜੀ ਆਪਣੀ ਸੁਸਾਇਟੀ ਇੱਦਾਂ ਦੀ ਹੈ ਯੰਗ ਲੇਡੀ ਹੋਵੇ ਛੋਟੇ ਬੱਚੇ ਹੋਣ ਅਤੇ ਮਾਫ ਕਰਨਾ ਮੈਂ ਵੀ ਇੱਦਾਂ ਦਾ ਕਿਰਦਾਰ ਥੋੜ੍ਹਾ ਜਿਹਾ ਮੇਰਾ ਇਹ 'ਚ ਹੈਗਾ ਮਾਂ 'ਚ ਅਤੇ ਤੁਹਾਡੇ ਆਸ ਪਾਸ ਸਮਾਜ ਦੇ ਵਿੱਚ ਬੰਦੇ ਇੱਦਾਂ ਦੇ ਘੁੰਮਦੇ ਹੈ ਜੋ ਤੁਹਾਨੂੰ ਕਈ ਐਂਗਲ ਤੋਂ ਜਾ ਕੇ ਤੰਗ ਕਰਦੇ ਨੇ ਉਹਦੇ ਵਿੱਚੋਂ ਨਿਕਲ ਕੇ ਜਾਣਾ ਇੱਦਾਂ ਦੇ ਕਿੱਸੇ ਬਹੁਤ ਨੇ ਮਤਲਬ ਮੈਂ ਇਹ ਨਹੀਂ ਕਹਿ ਰਿਹਾ ਘਰ ਘਰ 'ਚ ਜਿਵੇਂ ਆਪਾਂ ਪੁਰਾਣੇ ਕਿੱਸੇ ਚੱਕ ਲਈਏ ਪਹਿਲਾਂ ਤਾਂ ਜ਼ਿਆਦਾ ਹੁੰਦੇ ਸੀਗੇ ਹੁਣ ਥੋੜ੍ਹੀ ਜਿਹਾ ਪੜ੍ਹਾਈ ਲਿਖਾਈ ਜ਼ਿਆਦਾ ਹੋ ਗਈ ਸਿਸਟਮ ਥੋੜ੍ਹਾ ਚੇਂਜ ਹੋ ਗਿਆ ਸਪੋਰਟਸ ਲੈਵਲ ਲੋਕਾਂ ਦੇ ਚੰਗੇ ਹੋ ਗਏ ਥੋੜ੍ਹਾ ਘੱਟ ਹੈ ਲੇਕਿਨ ਇਹ ਹਮੇਸ਼ਾ ਹੁੰਦਾ ਆ ਰਿਹਾ ਇੱਦਾਂ ਦਾ ਬੱਚੇ ਚਾਹੇ ਜਿੰਨੇ ਮਰਜ਼ੀ ਵੱਡੇ ਹੋ ਜਾਣ ਲੇਕਿਨ ਆਪਣੇ ਪੇਰੈਂਟਸ ਲਈ ਹਮੇਸ਼ਾ ਸੌਫਟ ਕਾਰਨਰ ਉਹ ਪਿਆਰ ਰਹਿੰਦਾ ਹੈ ਅਤੇ ਉਹ ਬਚਪਨਾ ਹਮੇਸ਼ਾ ਪੇਰੈਂਟਸ ਦੇ ਅੱਗੇ ਸਾਹਮਣੇ ਆਉਂਦਾ ਅਤੇ ਫਿਲਮ ਦੇ ਟ੍ਰੇਲਰ 'ਚ ਇਹੋ ਜਿਹੇ ਵੀ ਕਈ ਸੀਨ ਨੇ ਜਦੋਂ ਮਾਂ ਬੱਚੇ ਨੂੰ ਪਿਆਰ ਕਰਦੀ ਹੈ ਉਹਨੂੰ ਰੋਟੀ ਖਵਾਉਂਦੀ ਹੈ ਅਤੇ ਕੋਈ ਇਹੋ ਜਿਹਾ ਜ਼ਿੰਦਗੀ ਨਾਲ ਜੁੜਿਆ ਹੋਇਆ ਕਿੱਸਾ ਜਿੱਥੇ ਤੁਹਾਨੂੰ ਵੀ ਆਪਣੇ ਮਦਰ ਦੀ ਯਾਦ ਆਈ ਹੋਵੇ ਉਹ ਦੇਖ ਕੇ ਮਦਰ ਦੀ ਯਾਦ ਤਾਂ ਮੈਂ ਸੁਬਹਾ ਅੱਜ ਤਾਂ ਬਹੁਤ ਜ਼ਿਆਦਾ ਆ ਰਹੀ ਹੈ ਸਵੇਰ ਦੇ ਕਿਉਂਕਿ ਮੈਂ ਇੰਟਰਵਿਊ ਦੇ ਰਿਹਾ ਮੈਂ ਪਹਿਲੀ ਇੰਟਰਵਿਊ 'ਤੇ ਰੋ ਵੀ ਪਿਆ ਸੀਗਾ ਕਿਉਂਕਿ ਬੜੇ ਸਾਲ ਹੋ ਗਏ ਮਦਰ ਮੇਰੀ ਗਏ ਨੂੰ ਉੱਪਰ ਚਲੇ ਗਏ ਅਤੇ ਕਿਉਂਕਿ ਮੈਂ ਅਟੈਚ ਸੀਗਾ ਮੈਨੂੰ ਜਦੋਂ ਬਿਗਨਿੰਗ 'ਚ ਮੈਂ ਇੰਟਰਵਿਊ ਕਰ ਮੈਨੂੰ ਇੱਕ ਇੱਕ ਮੂਮੈਂਟ ਯਾਦ ਆ ਰਹੀ ਕਾਲਜ ਟਾਈਮ ਤੋਂ ਲੈ ਕੇ ਉਹ ਜਾਣ ਤੱਕ ਬਹੁਤ ਕਿਉਂਕਿ ਮਾਂ ਦੀ ਤੁਸੀਂ ਇੱਕ ਅੱਧੀ ਮੂਮੈਂਟ ਤਾਂ ਹੁੰਦੇ ਨਹੀਂ ਲਾਈਫ 'ਚ ਪੈਦਾ ਹੋਣ ਤੋਂ ਲੈ ਕੇ ਤੁਹਾਡੇ ਵੱਡੇ ਹੋਣ ਤੱਕ ਕਿਉਂਕਿ ਮਾਂ ਲਈ ਤਾਂ ਬੱਚਾ ਬੱਚਾ ਹੀ ਰਹਿੰਦਾ ਜਦੋਂ ਅਸੀਂ ਵੱਡੇ ਵੀ ਹੋ ਗਏ ਸੀ ਉਦੋਂ ਵੀ ਕਿਤੇ ਪਰੇਸ਼ਾਨ ਹੋਏ ਤਾਂ ਮਾਂ ਕੋਲ ਜਾ ਕੇ ਬੈਠਣਾ ਉਹਨਾਂ ਵਾਸਤੇ ਇੱਕ ਹੱਗ ਕਰਨਾ ਹੁੰਦਾ ਸਾਰਾ ਕੁਝ ਦੂਰ ਹੋ ਜਾਂਦਾ
ਤਾਂ ਉਹ ਤਾਂ ਨੈਵਰ ਐਂਡਿੰਗ ਵਾਲਾ ਮਾਮਲਾ ਤੁਹਾਡੇ ਨਾਲ ਮਾਂ ਤਾਂ ਕਹਿੰਦੇ ਨਾ ਜਾਣ ਤੋਂ ਬਾਅਦ ਵੀ ਤੁਹਾਡੇ ਨਾਲ ਰਹਿੰਦੀ ਹੈ ਤੁਹਾਡੇ ਜ਼ਹਿਨ 'ਚ ਰਹਿੰਦੀ ਹੈ ਫਿਲਮ ਦੇ ਵਿੱਚ ਵੀ ਅਜਿਹਾ ਇੱਕ ਡਾਇਲੋਗ ਆਉਂਦਾ ਵੀ ਰੂਹਾਂ ਨੂੰ ਜੇਕਰ ਜਿਉਣਾ ਰੱਖਣਾ ਹੋਵੇ ਤੇ ਬਦਲੇ ਦੀ ਭਾਵਨਾ ਕੱਢ ਦੇਣੀ ਚਾਹੀਦੀ ਹੈ ਫਿਰ ਰੂਹਾਂ ਆਪਣੇ ਜਿਉਂਦੀਆਂ ਰਹਿੰਦੀਆਂ ਹਾਂ ਲੇਕਿਨ ਆਹ ਸਾਰੇ ਮੈਸੇਜ ਨੇ ਇਹ ਫਿਲਮ ਦੇ ਅੰਦਰ ਆਪਾਂ ਈਰਸ਼ਾ ਕਰਦੇ ਹਾਂ ਬੜੀਆਂ ਚੀਜ਼ਾਂ ਕਰਦੇ ਹਾਂ ਭੁੱਲ ਜਾਂਦੇ ਕਿ ਯਾਰ ਸਾਡੇ ਨਾਲ ਵੀ ਕੁਛ ਹੋ ਸਕਦਾ ਸੋਸਾਇਟੀ ਇਹ ਇੱਦਾਂ ਦੇ ਫਿਲਮ ਦੇ ਅੰਦਰ ਬਹੁਤ ਮੈਸੇਜ ਨੇ ਜਿੱਥੋਂ ਲੋਕਾਂ ਨੂੰ ਸਿੱਖਣ ਨੂੰ ਵੀ ਮਿਲੂਗਾ ਸਿਨੇਮਾ ਇੱਕ ਬਹੁਤ ਇੱਦਾਂ ਦਾ ਮਾਧਿਅਮ ਹੈਗਾ ਇੱਦਾਂ ਦਾ ਮੀਡੀਅਮ ਹੈਗਾ ਜਿਹਦੇ ਥਰੂ ਲੋਕ ਜਲਦੀ ਚੀਜ਼ਾਂ ਨੂੰ ਸਮਝਦੇ ਨੇ ਸਾਹਮਣੇ ਦੇਖ ਕੇ ਅਤੇ ਆਈ ਹੋਪ ਕਿ ਮਾਂ ਲੋਕ ਦੇਖਣਗੇ ਉਹਨਾਂ ਨੂੰ ਚੰਗੀ ਲੱਗੂਗੀ ਬੜਾ ਕੁਛ ਸਿੱਖਣ ਨੂੰ ਮਿਲੂਗਾ ਉਹਨਾਂ ਨੂੰ ਜੀ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਖਿਰ ਦੇ ਵਿੱਚ ਮੈਂ ਇਹ ਜ਼ਰੂਰ ਪੁੱਛਾਂਗੀ ਕਿ ਅਕਸਰ ਹੀ ਅਸੀਂ ਜਦੋਂ ਪੁੱਛਦੇ ਹਾਂ ਕਿ ਸਿਨੇਮਾ ਦੇ ਵਿੱਚ ਜਦੋਂ ਕੋਈ ਵਾਇਲੈਂਸ ਦਿਖਾਇਆ ਜਾਂਦਾ ਜਾਂ ਫਿਰ ਕੁਛ ਹੋਰ ਅਜਿਹਾ ਦਿਖਾਇਆ ਜਾਂਦਾ ਜੋ ਕਿ ਸੋਸਾਇਟੀ ਦੇ ਲਈ ਚੰਗਾ ਨਹੀਂ ਹੈਗਾ ਅਤੇ ਹਮੇਸ਼ਾ ਐਕਟਰਸ ਦਾ ਫਿਲਮ ਦੇ ਵਿੱਚ ਕੰਮ ਕਰਨ ਵਾਲਿਆਂ ਦਾ ਇਹ ਰਹਿੰਦਾ ਕਿ ਸਿਨੇਮਾ ਸਿਰਫ ਇੱਕ ਐਂਟਰਟੇਨਮੈਂਟ ਪਰਪਸ ਦੇ ਲਈ ਆ ਪਰ ਜਿਵੇਂ ਕਿ ਆਪਾਂ ਹੁਣ ਵੀ ਗੱਲ ਕੀਤੀ ਕਿ ਅਰਦਾਸ ਕਰਨ ਦਾ ਵੀ ਬਹੁਤ ਚੰਗਾ ਲੋਕਾਂ 'ਤੇ ਪ੍ਰਭਾਵ ਪਿਆ ਸੀ ਅਸੀਂ ਉਮੀਦ ਕਰ ਸਕਦੇ ਹਾਂ ਵੀ ਮਾਂ ਫਿਲਮ ਤੋਂ ਬਾਅਦ ਵੀ ਬੱਚਿਆਂ 'ਤੇ ਜਾਂ ਭੈਣ ਭਰਾਵਾਂ ਦੇ ਰਿਸ਼ਤਿਆਂ 'ਤੇ ਕੋਈ ਇਹੋ ਜਿਹਾ ਚੰਗਾ ਪ੍ਰਭਾਵ ਛੱਡ ਕੇ ਜਾਵੇਗੀ ਚੰਗਾ ਨਹੀਂ ਬਹੁਤ ਚੰਗਾ ਪ੍ਰਭਾਵ ਛੱਡ ਗਏ ਬੇਸਿਕਲੀ ਇਹ ਪੂਰੀ ਜੋ ਫਿਲਮ ਇਹ ਰਿਸ਼ਤਿਆਂ 'ਤੇ ਖੜੀ ਹੋਈ ਹੈ ਭਰਾ 'ਤੇ ਮਦਰ ਮਦਰ ਬੇਟੇ 'ਤੇ ਠੀਕ ਹੈ ਇਸ ਰਿਸ਼ਤੇ ਜੋ ਹੈ ਜੋ ਸਟਰੋਂਗ ਹੁੰਦੇ ਹੈ ਉਹ ਕਈ ਵਾਰ ਇੱਦਾਂ ਦੀ ਚੀਜ਼ਾਂ ਦੇਖ ਕੇ ਜ਼ਿਆਦਾ ਹੁੰਦੇ ਨੇ ਜਾਂ ਕੁਝ ਚੀਜ਼ਾਂ ਗਲਤੀਆਂ ਆਉਂਦੀਆਂ ਸੁਧਰ ਜਾਂਦੀਆਂ ਨੇ ਅਤੇ ਕਿਉਂਕਿ ਇਮੋਸ਼ਨਲ ਫਿਲਮ ਮੈਂ ਇਹ ਨਹੀਂ ਹੈ ਕਿ ਐਂਟਰਟੇਨਮੈਂਟ ਨਹੀਂ ਹੈਗਾ ਐਂਟਰਟੇਨਮੈਂਟ ਵੀ ਹੈਗਾ ਇਮੋਸ਼ਨਲ ਚੀਜ਼ਾਂ ਵੀ ਹੈਗੀਆਂ ਉਹ ਮੇਰੇ ਵਰਗੇ ਕਰੈਕਟਰ ਦੇ ਹੋਰ ਚੀਜ਼ਾਂ ਵੀ ਹੈਗੀਆਂ ਉਹ 'ਚ ਪਰ ਜ਼ਿਆਦਾ ਇਮੋਸ਼ਨਲ ਲੈਵਲ ਦੀ ਫਿਲਮ ਹੈਗੀ ਹੈ ਔਰ ਰਿਸ਼ਤਿਆਂ ਦੀ ਹੈਗੀ ਹੈ ਅਤੇ ਡੈਫੀਨੇਟਲੀ ਇਹਦਾ ਪ੍ਰਭਾਵ ਲੋਕਾਂ 'ਤੇ ਪੈਣਾ ਹੀ ਪੈਣਾ ਅਖੀਰ ਤੇ ਦਰਸ਼ਕਾਂ ਲਈ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ ਬਸ ਮੈਂ ਇਹੀ ਕਹਿਣਾ ਚਾਹੂੰਗਾ ਜੀ 6 ਤਰੀਕ ਨੂੰ ਯਾਨੀ 6 ਮਈ ਨੂੰ ਜਾ ਕੇ ਥੀਏਟਰ 'ਚ ਫਿਲਮ ਦੇਖੋ ਕਿਉਂਕਿ ਇੱਦਾਂ ਦੀ ਫਿਲਮ ਬਾਰ ਬਾਰ ਨਹੀਂ ਆਉਂਦੀ 2-4 ਸਾਲ 'ਚ ਇੱਕ ਵਾਰੀ ਇੱਦਾਂ ਦੀ ਫਿਲਮ ਆਉਂਦੀ ਹੈ ਔਰ ਇਹ ਫੈਮਿਲੀ ਫਿਲਮ ਹੈ ਕਿ ਤੁਸੀਂ ਫੈਮਿਲੀ ਦੇ ਨਾਲ ਬੈਠ ਕੇ ਫਿਲਮ ਇੰਜੋਏ ਜ਼ਿਆਦਾ ਕਰੋਗੇ ਤੁਹਾਡੇ ਰਿਸ਼ਤੇ ਵੀ ਸਟਰੋਂਗ ਹੋਣਗੇ ਤੁਸੀਂ ਫੈਮਿਲੀ ਨਾਲ ਜਾ ਕੇ ਦੇਖੋਗੇ ਈਵਨ ਆਂਢ ਗੁਆਂਢ 'ਚ ਚਾਚੇ ਤਾਏ ਮਾਮੇ ਅਗਰ ਉਹ ਵੀ ਹੈ ਤਾਂ ਤੁਸੀਂ ਉਹਨਾਂ ਨੂੰ ਵੀ ਨਾਲ ਲਿਜਾ ਕੇ ਦਿਖਾਓ ਕਿਉਂਕਿ ਇੱਦਾਂ ਦੀਆਂ ਫਿਲਮਾਂ ਜਿੱਥੇ ਤੁਸੀਂ 20-25 ਬੰਦੇ ਇਕੱਠੇ ਬੈਠ ਕੇ ਜਿਹੜੇ ਦੇਖ ਸਕਦੇ ਹੋ ਉਹ ਬਹੁਤ ਘੱਟ ਆਉਂਦੀਆਂ ਨੇ ਹਰ ਫਿਲਮ 'ਚ ਕੁਛ ਨਾ ਕੁਛ ਹੁੰਦਾ ਲੇਕਿਨ ਇਸ ਫਿਲਮ 'ਚ ਪਿਆਰ ਭਰਿਆ ਹੋਇਆ ਅਤੇ ਤੁਸੀਂ ਥੀਏਟਰ 'ਚ ਜਾ ਕੇ ਇਹ ਫਿਲਮ 6 ਮਈ ਨੂੰ ਲੱਗ ਰਹੀ ਹੈ ਜ਼ਰੂਰ ਦੇਖਿਓ ਸੋ ਬਹੁਤ ਬਹੁਤ ਧੰਨਵਾਦ ਸਰ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਅਤੇ ਉਮੀਦ ਹੈ ਜਦੋਂ 6 ਮਈ ਨੂੰ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ ਅਤੇ ਦਰਸ਼ਕ ਪਿਆਰ ਦੇਣਗੇ ਅਤੇ ਕੁਛ ਨਾ ਕੁਛ ਸਿੱਖ ਕੇ ਜ਼ਰੂਰ ਜਾਣਗੇ ਸਤਿ ਸ਼੍ਰੀ ਅਕਾਲ